अस्सलाम वालेकुम जी, मैं हां तुहाडा अपना होस्ट बाबा जी और तुसी देख रहे हो रेडियो वॉइस ऑफ पंजाब यूएसए टैक्सिस। तो तुसी लाइव देख रहे हो इस वेले, मैं बैठा हुआ कोरीडोर दे विच जी। बिल्कुल इस वेले दे कोरीडोर जिहड़ा वो यही है। इधरों अगर तुसी देखो इस मेरी नज़र राही देती कैमरे राही तुसी देखो, यह कोरीडोर जिहड़ी है यह जा रही है डेरा बाबा गुरु नानक वाले पासे। हाँ जी जी, ये कोरीडोर जा रही है दरबार साहिब करतारपुर वाली साइड तो डेरा बाबा गुरु नानक वाले पासे। और ए मैं कहांगा कि कोरीडोर जिहड़ा हुण थोड़े दिन ही रहना है ए वाला, और इस पासे आ गया दरबार साहिब करतारपुर। सभा संगतां नूं लख लख गुरु पुरब की वधाई, और 550 साल जिहड़ा जशन है उहदियां तैयारियां पाकिस्तान में शुरू हो गई। देख लो तुसीं गड्डियां किंज खलोतियां, लैंड सर्वे हो चुके आ, इट्टां रोड़े पा दिते गए, और इत्थे हुण सड़क बन ली जा रही है कोरीडोर वाली। और पहले तो इस वीडियो नूं मैं कहांगा हरप्रीत जी तुहानूं जी आयां नूं जी, मैं सब तो पहले यह कहांगा कि प्लीज़ वीडियो तुहाडे कोल अमानत है रेडियो वॉइस ऑफ पंजाब दी, इस नूं जिन्ना को हो सकता फटाफट शेयर करना शुरू कर दिओ, क्योंकि शेयर करोगे तो यह चंगा मैसेज अगे वधेगा। और जिहड़ा बंदा वीर जी साडा जिहड़ा वो हैल्प करेगा, मैं कहांगा कि उहदी बहुत मेहरबानी, उहदा बहुत ज़्यादा धन्नवाद है। जिहड़ियां झंडियां तुहानूं नज़र आ रही रैड कलर दियां, ब्लू कलर दियां, ग्रीन कलर दियां, रोड दी डिमार्केशन कर दित्ती गई है जी। अगे जिहड़े बालूनस ने इंडिया वाले पासे नूं करके लाए गए आ, वह देखो जी खैर सगाली का मैसेज जिहड़ा इंडिया वाली साइड तो आया वा, यह बैलूनस है जिथों साडा ट्रैक्टर आ रहा है तुसीं देखो, तो ये नाल लगे हुए बैलूनस और यह झंडे जिहड़े ने इसनूं खैर मुकदम किया जा रहा है पाकिस्तानी सरकार वालों। मैं कहांगा कि दोवां मुल्कां दी क्रिकेट जित गई और सियासत हार गई, इस वारी सियासत हारी और क्रिकेट जित गई। देखो क्रिकेट ने किन्ना पावरफुल, जिहड़े लोग सारी गल नूं समझ रहे ने कि भी क्रिकेट ने किन्ना उमदा रोल अदा कीता इहदे विच, यानी कि नवजोत सिंह सिद्धू और इस पासों नवजोत सिंह सिद्धू और इस पासों साडे PM इमरान खान साहब, इन्हां दोवां दा उपराला। देखो क्रिकेट ने दोवां मुल्कां नूं जोड़ दिता, क्रिकेट ने ये बाबा गुरु नानक साहिब दे पेंडिंग जिहड़ा करतारपुर कोरीडोर सी, ये तकरीबन 3 decades तो 30 साल तो 35 साल तो गल चल रही सी कि भी ये नाला बही है जी, इहनूं क्रॉस करके ही दरबार साहिब करतारपुर तक पहुँचा जा सकता है जी। ये उत्ते भी पुल बन रहा फिलहाल, ये तो बेड़ी लगी हुई है जी, इस बेड़ी के राही लोग आ रहे हैं जा रहे हैं, अपनी ट्रांसपोर्टेशन थोड़ी बहुत जी है वो इस जगह तो करते हैं। अगे तुसी देखो पशु जड़े ने इत्थे पानी पीते हैं, और यही ये वह घाट है, ये उ पानी है जिथे बाबा गुरु नानक साहब ने स्परिंग वाटर जोड़ा कश्मीर तो आता इशनान किए ने, इनू नाला बही कहा जाता है। पंजाब किन्ने नाले वगदे ने, पंजाब 5 नाले वगदे ने जी पाकिस्तानी पंजाब से, जिहड़े जम्मू वाले पासों आते हैं जिन्होंने कहा जाता है ये बही है, फिर इस तो बाद बसंतर है, बसंतर तो बाद डेक है, फिर एक है, और फिर उस तो बाद नाला पलखू है, 5 नाले वगदे ने और सारे दे सारे जम्मू तो आते हैं। तो मैं कहांगा कि सा खुशी का इंतहा नहीं है, 9 करोड़ पाकिस्तानी पंजाबी और 3 करोड़ पंजाबी जिहड़े है ईस्ट पंजाब के, जिहड़े कि पूरी जगत संगत पूरी दुनिया में फैली हुई है, तो ये सारा कुछ जिहड़ा वो हो रहा है, काम तारीखी काम हो रहा है जिहड़ा, इस तो पहले कभी किसी ने इस बारे इन्ना ज़्यादा काम नहीं किया। जब मैं USA आया सी तो इस बारे काफ़ी चर्चा सुनी सी कि भी जिहड़ी है दरबार साहिब करतारपुर का कोरीडोर जिहड़ा वह खोलिया जा रहा है, कदों खोलिया जा रहा, कदों होएगा, लोग मैनू पुछते सी, लेकिन मैं उस वेले शर्मसार सी, मेरे मैं कुछ नहीं सी दस सकता, क्यों मैं अरबाबे अख्तार नहीं, मैं कोई गवर्नमेंट दे विच नहीं, या जिन्हां ने डिसीजन लेने मेरे को डिसीजन पावर नहीं सी, लेकिन हुण मैं छाती ठोक के कह सकदा वां साडे PM इमरान खान साहब ने और नवजोत सिंह सिद्धू जी ने जिहड़ा उपराला सोचिया सी उहनूं डिसाइड कीता सी, ते अज उह तुसीं उह अमली जामा पहनिया होया देख रहे हो उहनूं। और देख लो सर तुसी दुनिया दियां जिहड़ियां लोग आ रहे ने सारे जिहड़े ने सिर्फ और सिर्फ करतारपुर साहिब कोरीडोर नूं देखण लई आ रहे ने कि कदों इत्थों गड्डियां लंघण करनगियां। आह देख लो जी, मैं कहांगा कि यह कोरीडोर जिहड़ा है ये बहुत भागां वाला है जी, जिहड़ा कि वड्डा कोरीडोर होण लई जा रहा, इत्थों लोग इत्थे साडे जिहड़े जी किश्ती वाले बोट वाले बैठते हैं ना जी, तो ये रस्ता ही जिहड़ा है वो तुसी अगर देखते हो, तो अगर उस पासे अगर झाती मारो तो तुहानूं दरबार साहिब डेरा बाबा गुरु नानक साहिब नज़र आता है, और अगर इस पासे तुसी मूँह करते हो तो तुहानूं दरबार साहिब करतारपुर नज़र आता है।
ਥੋੜ੍ਹੀ ਜਿਹੀ ਇੰਪੋਰਟੈਂਸ ਦਰਬਾਰ ਸਾਹਿਬ ਕਰਤਾਰਪੁਰ ਦੀ। ਬਾਬਾ ਗੁਰੂ ਨਾਨਕ ਸਾਹਿਬ ਆਪਣੀ ਜ਼ਿੰਦਗੀ ਦੇ 18.5 ਸਾਲ ਇੱਥੇ ਗੁਜ਼ਾਰਦੇ ਨੇ। ਚੌਥੀ ਉਦਾਸੀ ਤੋਂ ਬਾਅਦ ਜਦੋਂ ਮੱਕਾ ਤੋਂ ਮਦੀਨਾ, ਮਦੀਨਾ ਤੋਂ ਹੁੰਦੇ ਹੋਏ ਜਦੋਂ ਉਹ ਪਹੁੰਚਦੇ ਨੇ ਕਹਾਂਗਾ ਕਿ ਟਿੱਲਾ ਜੋਗੀਆਂ ਆ ਕੇ ਦਾਸ ਪੰਥੀਆਂ ਨਾਲ ਗੱਲਬਾਤ ਹੁੰਦੀ ਹੈ, ਨਾਥ ਪੰਥੀਆਂ ਨਾਲ ਗੱਲਬਾਤ ਹੁੰਦੀ ਹੈ, ਲੇਕਿਨ ਉਹ ਗੱਲ ਜਿਹੜੀ ਹੈ ਸਾਰੀ ਦੀ ਸਾਰੀ ਅਧੂਰੀ ਰਹਿ ਜਾਂਦੀ ਹੈ, ਕਿਉਂਕਿ ਉਹ ਨਾ ਵੰਡ ਛਕਣ ਵਾਸਤੇ ਤਿਆਰ ਸੀ ਅਤੇ ਨਾ ਹੀ ਕਿਰਤ ਕਰਨ ਵਾਸਤੇ ਤਿਆਰ ਸਨ। ਅਤੇ ਬਾਬਾ ਗੁਰੂ ਨਾਨਕ ਸਾਹਿਬ ਉੱਥੋਂ ਵਾਪਸ ਆਏ ਚਵਾ ਬਾਬਾ ਗੁਰੂ ਨਾਨਕ ਦੇ ਉੱਤੇ ਰੋਹਤਾਸ ਫੋਰਟ ਦੇ ਤਲਾਕੀ ਗੇਟ ਦੇ ਬਾਹਰ ਬੈਠੇ, ਉੱਥੋਂ ਅਮਰਕੁੰਡ ਜਾਰੀ ਹੋਇਆ, ਉਸ ਜਗ੍ਹਾ ਤੋਂ ਨਿਕਲੇ ਅਤੇ ਫਿਰ ਰਸਤੇ ਦੇ 'ਚ ਹੋਰ ਪਹਿਲੀ ਪਾਤਸ਼ਾਹੀ ਦੇ ਗੁਰਦੁਆਰੇ ਨੇ ਉੱਥੇ ਠਹਿਰੇ, ਫਿਰ ਸਿਆਲਕੋਟ ਦੇ 'ਚ ਬਾਬਾ ਬੇਰ ਸਾਹਿਬ ਦੀ ਜਗ੍ਹਾ ਦੇ ਉੱਤੇ ਆ ਕੇ ਬੈਠੇ, ਪੀਰ ਹਮਜ਼ਾ ਗੋਸ ਨਾਲ ਉਹਨਾਂ ਦੀ ਮੁਲਾਕਾਤ ਹੋਈ, ਫਿਰ ਉਸ ਤੋਂ ਬਾਅਦ ਅੱਗੇ ਆਉਂਦੇ ਨੇ ਅਤੇ ਪਸਰੂਰ ਦੇ ਲਾਗੇ ਹੀ ਇੱਕ ਪਿੰਡ ਦਿਓਕਾ ਹੈ। ਦਿਓਕਾ ਦੇ ਵਿੱਚ ਜਿਹੜਾ ਇੱਕ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਹੈ ਜਿਹਨੂੰ ਕਿ ਮੰਜੀ ਸਾਹਿਬ ਕਿਹਾ ਜਾਂਦਾ, ਬਾਬਾ ਗੁਰੂ ਨਾਨਕ ਸਾਹਿਬ ਦੀ ਮੰਜੀ ਉੱਥੇ ਡਾਹੀ ਗਈ ਸੀ ਉਹਨਾਂ ਵਾਸਤੇ, ਪਤਾ ਲੱਗਾ ਕਿ ਕੋਈ ਮਹਾਨ ਪੁਰਸ਼ ਆ ਰਹੇ ਨੇ ਤਾਂ ਉਹਨਾਂ ਵਾਸਤੇ ਉਹ ਮੰਜੀ ਉੱਥੇ ਡਾਹੀ ਗਈ ਸੀ। ਇਸ ਵਾਸਤੇ ਉਸ ਗੁਰਦੁਆਰੇ ਨੂੰ ਗੁਰਦੁਆਰਾ ਮੰਜੀ ਸਾਹਿਬ ਵੀ ਕਿਹਾ ਜਾਂਦਾ ਔਰ ਥੜਾ ਸਾਹਿਬ ਵੀ ਕਿਹਾ ਜਾਂਦਾ। ਉੱਥੇ ਇੱਕ ਥੜਾ ਓਪਨ ਗੁਰਦੁਆਰਾ ਸੀ, ਉਹਦੀ ਛੱਤ ਕੋਈ ਨਹੀਂ ਸੀ, ਇਸ ਲਈ ਉਹਨੂੰ ਥੜਾ ਸਾਹਿਬ ਕਿਹਾ ਜਾਂਦਾ ਔਰ ਮੰਜੀ ਸਾਹਿਬ ਵੀ ਕਿਹਾ ਜਾਂਦਾ। ਇਹ ਦਰਬਾਰ ਜਿਹੜਾ ਜਿੱਥੇ ਦੁਨੀਆ ਨੂੰ ਬਾਬਾ ਗੁਰੂ ਨਾਨਕ ਸਾਹਿਬ ਨੇ 3 ਆਰਡਰ ਜਾਰੀ ਕੀਤੇ ਜਿਹਨੂੰ ਕਿ ਹੁਕਮ ਕਿਹਾ ਜਾਂਦਾ ਬਾਬਾ ਗੁਰੂ ਨਾਨਕ ਸਾਹਿਬ ਵੱਲੋਂ 3 ਹੁਕਮ ਜਿਹੜੇ ਜਾਰੀ ਕੀਤੇ ਕਿ ਨਾਮ ਜਪੋ, ਕਿਰਤ ਕਰੋ ਔਰ ਵੰਡ ਛਕੋ, ਯਾਨੀ ਕਿ ਇੱਕ ਰੱਬ ਨੂੰ ਹਰ ਵੇਲੇ ਯਾਦ ਰੱਖੋ, ਫਿਰ ਉਸ ਤੋਂ ਬਾਅਦ ਆਪਣੇ ਹੱਥ ਦੀ ਮਿਹਨਤ ਕਰਕੇ ਖਾਓ ਔਰ ਜਿਹਦੀ ਵਜ੍ਹਾ ਨਾਲ ਨਾਥਪੰਥੀਆਂ ਨਾਲ ਔਰ ਦਾਸਪੰਥੀਆਂ ਨਾਲ ਥੋੜ੍ਹੀ ਜਿਹੀ ਉਹਨਾਂ ਦੀ ਜਿਹੜੀ ਸੀ ਬਾਬਾ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ ਔਰ ਉਹਨਾਂ ਨੇ ਨਹੀਂ ਸੀ ਮੰਨੀ, ਜਿਹੜੀ ਸਿੱਧ ਗੋਸ਼ਟੀ ਜਿਹੜੀ ਹੈ ਇਸ ਬਾਰੇ ਕਿਹਾ ਜਾਂਦਾ ਉਹ ਇਹੀ ਚੀਜ਼ ਸੀ। ਫਿਰ ਬਾਲ ਗੁੰਦਾਈ ਜਿਹਨਾਂ ਨੂੰ ਕਿਹਾ ਜਾਂਦਾ ਉਹ ਇਹੀ ਚੀਜ਼ ਸੀ, ਟਿੱਲਾ ਜੋਗੀਆਂ ਦੇ ਸਭ ਤੋਂ ਟੌਪ ਦੇ ਉੱਤੇ ਟਿੱਲਾ ਬਾਲ ਗੁੰਦਾਈ ਜਿਹਨੂੰ ਕਿਹਾ ਜਾਂਦਾ, ਉੱਥੇ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨ ਵੀ ਲੱਗੇ ਹੋਏ ਸੀ। ਕਾਫੀ ਮਤਲਬ ਮੈਂ ਇੰਟਰਡਿਊਸ ਕਰਵਾਇਆ ਆਪਣੇ ਪ੍ਰੋਗਰਾਮਾਂ ਦੇ ਅੰਦਰ, ਫਿਰ ਵਕਤ ਅਸੀਂ ਇਸ ਦਰਬਾਰ ਦੀ ਇਸ ਸਥਾਨ ਦੀ ਗੱਲ ਕਰ ਰਹੇ ਹਾਂ ਕਿ ਜਿੱਥੇ ਬਾਬਾ ਗੁਰੂ ਨਾਨਕ ਸਾਹਿਬ ਨੇ 18.5 ਸਾਲ ਆਪਣੇ ਗੁਜ਼ਾਰੇ ਔਰ ਆਪਣੇ ਪਰਿਵਾਰ ਦੇ ਨਾਲ ਗੁਜ਼ਾਰੇ, ਫਿਰ ਉਸ ਤੋਂ ਬਾਅਦ ਜੋਤੀ ਜੋਤ ਸਮਾ ਕੇ, ਔਰ ਇਸੇ ਜਗ੍ਹਾ 'ਤੇ ਉਹ ਵਾਕਿਆ ਹੋਇਆ ਸੀ ਕਿ ਜਦੋਂ ਸਿੱਖ ਮੁਸਲਿਮ ਹਿੰਦੂ ਸੰਗਤਾਂ ਦਾ ਆਪਸ ਦੇ ਵਿੱਚ ਜਿਹੜਾ ਸੀ ਉਹ ਝਗੜਾ ਹੋਇਆ ਕਿ ਬਾਬਾ ਗੁਰੂ ਨਾਨਕ ਸਾਹਿਬ ਦੇ ਨੇ, ਬਾਬਾ ਗੁਰੂ ਨਾਨਕ ਸਾਹਿਬ ਸਾਡੇ ਨੇ, ਸਾਰੀ ਦੁਨੀਆ ਜਾਣਦੀ ਕਿ ਬਾਬਾ ਗੁਰੂ ਨਾਨਕ ਸਾਰਿਆਂ ਦਾ ਸਾਂਝਾ ਸੀ। ਇਹਨਾਂ ਨੇ ਇਸ ਜਗ੍ਹਾ ਦੇ ਉੱਤੇ ਬਾਬਾ ਗੁਰੂ ਨਾਨਕ ਸਾਹਿਬ ਆਪਣੇ ਜਿਸ 'ਤੇ ਖਾਕੀ ਉਹਨਾਂ ਦਾ ਜਿਹੜਾ ਸੀ ਉਹ ਆਪਣੇ ਕਫਨ 'ਚੋਂ ਚਲਾ ਗਿਆ, ਔਰ ਉਸ ਚਾਦਰ ਦੇ ਵਿੱਚ ਜਦੋਂ ਚੁੱਕ ਕੇ ਦੇਖਿਆ ਵਕਤ ਦੇ ਜਿਹੜੇ ਕਹਿ ਲਓ ਕਾਜ਼ੀ ਨੇ ਅਤੇ ਥੱਲੇ ਦੇਖਿਆ ਤਾਂ ਉਹਦੇ ਥੱਲੇ ਗੁਲਾਬ ਦੇ ਫੁੱਲ ਦੀਆਂ ਪੱਤੀਆਂ ਪਈਆਂ ਹੋਈਆਂ ਸੀ, ਅਤੇ ਉਹ ਉਹਨਾਂ ਨੇ 2 ਹਿੱਸਿਆਂ 'ਚ ਤਕਸੀਮ ਕਰਕੇ ਅਤੇ ਸਫੈਦ ਚਾਦਰ ਦੇ ਵਿੱਚ ਮੁਸਲਮਾਨਾਂ ਨੇ ਦਰਬਾਰ ਬਣਾ ਦਿੱਤਾ, ਕਬਰ ਬਣਾ ਦਿੱਤੀ, ਔਰ ਜਿਹੜੇ ਉਸ ਵੇਲੇ ਦੇ ਬਾਬਾ ਗੁਰੂ ਨਾਨਕ ਸਾਹਿਬ ਦੇ ਸ਼ਰਧਾਲੂ ਸਨ ਦੂਸਰੇ ਮਜ਼ਹਬਾਂ ਦੇ, ਉਹਨਾਂ ਨੇ ਉਹਦਾ ਸੰਸਕਾਰ ਕਰਕੇ ਅਤੇ ਉਸ ਜਗ੍ਹਾ ਦੇ ਉੱਤੇ ਇੱਕ ਸਮਾਧੀ ਬਣਾ ਦਿੱਤੀ। ਇਹ ਦੁਨੀਆ ਦੀ ਵਾਹਿਦ ਉਹ ਜਗ੍ਹਾ ਕਿ ਜਿੱਥੇ ਸੇਮ ਟਾਈਮ ਗ੍ਰੇਵ ਵੀ ਹੈ ਔਰ ਸਮਾਧੀ ਵੀ ਹੈ, ਯਾਨੀ ਕਿ ਮੁਸਲਮਾਨਾਂ ਨੇ ਕਬਰ ਬਣਾਈ ਔਰ ਜਿਹੜੇ ਉਸ ਵੇਲੇ ਦੇ ਸ਼ਰਧਾਲੂ ਸਨ, ਕਿਉਂਕਿ ਗੁਰਸਿੱਖ ਜਿਹੜਾ ਨਾਮ ਹੈ ਉਹ ਤਕਰੀਬਨ 300 ਤੋਂ 325 ਸਾਲ ਪਹਿਲੇ ਮਿਲਦਾ, ਅਤੇ ਇਸ ਵੇਲੇ ਅਸੀਂ ਉਸ ਵੇਲੇ ਉਹਨਾਂ ਲੋਕਾਂ ਨੂੰ ਬਾਬਾ ਗੁਰੂ ਨਾਨਕ ਸਾਹਿਬ ਦੇ ਸ਼ਰਧਾਲੂ ਹੀ ਕਹਾਂਗੇ। ਅਤੇ ਇਹ ਉਹ ਜ਼ਰੀਆ ਹੈ ਕਿ ਜਿਹਦੇ ਰਾਹੀਂ ਅਸੀਂ ਆਰ ਪਾਰ ਆ ਜਾ ਸਕਦੇ ਹਾਂ। ਮੈਂ ਕਹਾਂਗਾ ਕਿ ਜਗਤ ਸੰਗਤ ਨੂੰ ਲੱਖ ਲੱਖ ਵਧਾਈਆਂ। ਹੁਣ 2 ਦਿਨ ਬਾਅਦ ਸਾਡੇ PM ਜਿਹੜੇ ਨੇ ਇਮਰਾਨ ਖਾਨ ਸਾਹਿਬ ਇਸ ਜਗ੍ਹਾ ਦੇ ਉੱਤੇ ਵਿਜ਼ਿਟ ਵਾਸਤੇ ਆ ਰਹੇ ਨੇ, ਔਰ ਨੀਂਹ ਪੱਥਰ ਯਾਨੀ ਕਿ ਸਟੋਨ ਲੇਡ ਬਾਏ ਰੱਖਣਗੇ। ਅਤੇ ਜਗਤ ਸੰਗਤ ਤੋਂ ਮੇਰੀ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਅੱਗ ਦੀ ਤਰ੍ਹਾਂ ਫੈਲਾ ਦੇਵੋ, ਅਗਰ ਘੱਟੋ ਘੱਟ ਇਸ ਵੀਡੀਓ ਨੂੰ ਦੇਖਣ ਵਾਲਿਆਂ ਦੀ ਤਾਦਾਦ ਜਿਹੜੀ ਹੈ 1 ਕਰੋੜ ਹੋਣੀ ਚਾਹੀਦੀ ਹੈ। ਇਸ ਪੀਸ ਦਾ ਮੈਸੇਜ ਜਿਹੜਾ ਘੱਟੋ ਘੱਟ 1 ਕਰੋੜ ਲੋਕਾਂ ਨੂੰ ਦੇਖਣਾ ਚਾਹੀਦਾ, ਤਾਂ ਕਿ ਪਤਾ ਲੱਗੇ ਕਿ ਅਸੀਂ ਪੰਜਾਬੀ ਚਾਹੇ ਉਸ ਪਾਸੇ ਦੇ ਹਾਂ ਚਾਹੇ ਅਸੀਂ ਇਸ ਪਾਸੇ ਦੇ ਹਾਂ। ਇਹ ਦੇਖੋ ਮੇਰੀਆਂ 2 ਬਾਹਾਂ ਨੇ, 2 ਬਾਹਾਂ ਖੁੱਲ੍ਹੀਆਂ ਹੋਈਆਂ ਨੇ, ਇੱਕ ਮੇਰੀ ਬਾਬਾ ਗੁਰੂ ਨਾਨਕ ਸਾਹਿਬ ਦੇ ਇਸ ਅਸਥਾਨ ਵੱਲ ਅਤੇ ਇੱਕ ਮੇਰੀ ਬਾਬਾ ਗੁਰੂ ਨਾਨਕ ਸਾਹਿਬ ਦੇ ਇਸ ਅਸਥਾਨ ਵੱਲ। ਇਸ ਪਾਸੇ ਦਰਬਾਰ ਸਾਹਿਬ ਕਰਤਾਰਪੁਰ ਔਰ ਇਸ ਪਾਸੇ ਡੇਰਾ ਬਾਬਾ ਗੁਰੂ ਨਾਨਕ। ਮੈਂ ਕਹਾਂਗਾ ਸਾਡੇ ਲਈ ਸਾਡੇ ਪੀਰ ਦਾ ਦਰਜਾ ਰੱਖਦੇ ਨੇ, ਇਸ ਵਾਸਤੇ ਇਹ ਸਾਨੂੰ ਗੌਰਮੈਂਟ ਦਾ ਉਪਰਾਲਾ ਇੰਨਾ ਕੁ ਚੰਗਾ ਲੱਗਾ ਔਰ ਇੰਨਾ ਕੁ ਮੈਂ ਕਹਾਂਗਾ ਕਿ ਮੈਨੂੰ ਬਹੁਤ ਹੀ ਅੱਛਾ ਲੱਗਾ। ਸਾਰੇ ਦੋਸਤਾਂ ਤੋਂ ਮੇਰੀ ਇੱਕ ਰਿਕੁਐਸਟ ਹੈ ਕਿ ਇਹ ਵਾਲਾ ਜਿਹੜਾ ਉਪਰਾਲਾ ਹੈ ਵੀਰ KP ਸਿੰਘ ਜੀ ਵੱਲੋਂ, ਕਮਲਪ੍ਰੀਤ ਸਿੰਘ ਜਿਹੜੇ ਟੈਕਸਿਸ ਵਾਲੇ ਨੇ ਜਿਹੜੇ ਚਲਾ ਰਹੇ ਨੇ ਆਪਣੀ ਬਲਬੂਤੇ ਦੇ ਉੱਤੇ, ਕੋਈ ਸੈਲਫ ਫੰਡਿੰਗ ਦੇ ਉੱਤੇ ਰੇਡੀਓ ਵਾਇਸ ਆਫ ਪੰਜਾਬ ਚਲਾ ਰਹੇ ਨੇ, ਇੱਕ ਵਾਰੀ ਸਾਰੇ ਉਹਨਾਂ ਦਾ ਥੈਂਕਸ ਜ਼ਰੂਰ ਕਰੀਓ ਇਸ ਵੀਡੀਓ ਨੂੰ ਦੇਖ ਕੇ, ਕਿਉਂਕਿ ਅਗਰ ਉਹ ਇਹ ਉਪਰਾਲਾ ਨਾ ਕਰਦੇ, ਅਗਰ ਉਹ ਇਹ ਸਾਨੂੰ ਨਾ ਦੱਸਦੇ, ਹਾਂ ਅਨਐਕਸਪੈਕਟਡਲੀ ਅਸੀਂ ਤੁਹਾਨੂੰ ਪਹਿਲਾਂ ਨਹੀਂ ਸੀ ਦੱਸਿਆ, ਅਸੀਂ ਚਾਹੁੰਦੇ ਸੀ ਕਿ ਅਸੀਂ ਤੁਹਾਨੂੰ ਇੱਕ ਧਮਾਕੇਦਾਰ ਖਬਰ ਜਿਹੜੀ ਹੈ ਅਚਾਨਕ ਜਿਹੜੀ ਹੈ ਉੱਥੇ ਜਾ ਕੇ ਦਈਏ, ਕਿਉਂਕਿ ਲੋਕ ਪਹਿਲੇ ਐਲਾਨ ਤਾਂ ਕਰ ਦਿੰਦੇ ਨੇ, ਪਹਿਲੇ ਗੈਦਰਿੰਗ ਇਕੱਠੀ ਕਰ ਲੈਂਦੇ ਨੇ ਔਰ ਕਹਿੰਦੇ ਹੈ ਕਿ ਅਸੀਂ ਇਹ ਕੰਮ ਕਰਨ ਲਈ ਜਾ ਰਹੇ ਹਾਂ, ਲੇਕਿਨ ਨਹੀਂ। ਮੈਂ ਕਹਾਂਗਾ ਕਿ ਰੇਡੀਓ ਵਾਇਸ ਆਫ ਪੰਜਾਬ ਦੀ ਜਿਹੜੀ ਸੇਵਾ ਬੜੀ ਚੁੱਪ ਕੀਤੀ ਹੈ, ਚੁੱਪ ਕੀਤੀ ਸੇਵਾ ਜਿਹੜੀ ਹੁੰਦੀ ਹੈ ਉਹ ਚੰਗੀ ਹੁੰਦੀ ਹੈ। ਅਸੀਂ ਚੁੱਪ ਕੀਤੀ ਸੇਵਾ ਕਰਨ ਲਈ ਇੱਥੇ ਪਹੁੰਚ ਗਏ, ਅਸੀਂ ਨਾ ਕਿਸੇ ਨੂੰ ਦੱਸਿਆ ਨਾ ਅਸੀਂ ਕਿਸੇ ਨੂੰ ਬੁਲਾਇਆ। ਈਵਨ ਦੈਨ ਮੇਰੇ ਬੜੇ ਪਿਆਰੇ ਮੋਹਤਰਮ ਅੰਦਰ ਜਿਹੜੇ ਗਿਆਨੀ ਸਾਹਿਬ ਗਿਆਨੀ ਗੋਬਿੰਦ ਸਿੰਘ ਜੀ ਨੇ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਉਸ ਤੋਂ ਬਾਅਦ ਸਾਡੇ ਇਮਰਾਨ ਗੋਂਦਲ ਸਾਹਿਬ ਨੇ, ਇਮਰਾਨ ਗੋਂਦਲ
ਉਹ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ। ਹੁਣ ਦਾ ਜਿਹੜਾ ਨਗਰ ਕੀਰਤਨ ਹੈ ਉਹ ਵੀ ਉਹਨਾਂ ਨੇ ਮੈਨੇਜ ਕੀਤਾ, ਉਸ ਤੋਂ ਉੱਤੇ ਆ ਜਾਂਦੇ ਨੇ ਸਾਡੇ ਤਾਰਕ ਵਜ਼ੀਰ ਸਾਹਿਬ ਸੈਕਟਰੀ ਨੇ, ਉਹ ਬਹੁਤ ਅੱਛੇ ਨੇ, ਉਹਨਾਂ ਦਾ ਕੰਮ ਬਹੁਤ ਵਧੀਆ ਹੈ। ਉਹਨਾਂ ਨੇ ਆ ਕੇ ਸਾਰਾ ਕੁਛ ਇੰਟਰਸਟ ਲਿਆ ਔਰ ਇੰਨੀ ਜਲਦੀ ਇਹ ਸਾਰੇ ਸਾਰੇ ਕੰਮ ਹੋ ਰਹੇ ਨੇ। ਅਗਰ ਇਹ ਮੈਸੇਜ ਅੱਗੇ ਇਹ ਸੀਨੀਅਰ ਅਥਾਰਟੀਜ਼ ਜਿਹੜੀਆਂ ਨੇ ਉਹ ਗੌਰਮੈਂਟ ਤੱਕ ਨਾ ਪਹੁੰਚਾਉਣ ਤਾਂ ਮੇਰਾ ਨਹੀਂ ਖਿਆਲ ਹੈ ਕਿ ਕਦੀ ਵੀ ਇਹ ਕੰਮ ਜਿਹੜੇ ਨੇ ਇੰਨੀ ਸਪੀਡ ਨਾਲ ਹੋ ਸਕਦੇ ਨੇ ਜਾਂ ਗੌਰਮੈਂਟ ਦੇ ਕੰਨਾਂ ਦੇ ਵਿੱਚ ਇਹ ਲੀਆਂ ਗੱਲਾਂ ਜਿਹੜੀਆਂ ਨੇ ਪੈ ਸਕਦੀਆਂ ਨੇ। ਫਿਰ ਕਹਾਂਗਾ ਇੱਕ ਵਾਰੀ ਕਿ ਦੋਵਾਂ ਮੁਲਕਾਂ ਦੀ ਕ੍ਰਿਕਟ ਜਿਹੜੀ ਹੈ ਉਹ ਜਿੱਤ ਗਈ ਔਰ ਪੋਲੀਟਿਕਸ ਜਿਹੜੀ ਹੈ ਉਹ ਹਾਰ ਗਈ ਹੈ, ਅਤੇ ਰੱਬ ਕਰੇ ਇੱਦਾਂ ਹੀ ਜਿਹੜਾ ਪਿਆਰ ਦੀ ਸਾਂਝ ਪਈ ਰਹੇ, ਪਿਆਰ ਮੁਹੱਬਤ ਜਿਹੜਾ ਵੱਧਦਾ ਰਹੇ, ਨਾ ਕਿ ਇਸ ਚੀਜ਼ ਨੂੰ ਜਿਹੜਾ ਕਿ ਇੱਕ ਸਿਆਸਤ ਦੀ ਨਜ਼ਰ ਹੋ ਜਾਣਾ ਚਾਹੀਦਾ, ਜਿਸ ਤਰ੍ਹਾਂ ਕਿ ਇਹ ਮੁੱਦਾ ਪਹਿਲੇ 3 ਮਹੀਨੇ ਜਿਹੜਾ ਸਿਆਸਤ ਦੀ ਨਜ਼ਰ ਹੋ ਗਿਆ ਔਰ ਇਸ ਨੂੰ ਮੰਨਣ ਦੇ ਉੱਤੇ ਹਿੰਦੁਸਤਾਨ ਗੌਰਮੈਂਟ ਨੇ ਇਨਕਾਰ ਕੀਤਾ। ਅਸੀਂ ਕਹਿੰਦੇ ਹਾਂ ਚਲੋ ਪਹਿਲੇ ਇਨਕਾਰ ਕੀਤਾ, ਹੁਣ ਇਕਰਾਰ ਕੀਤਾ, ਸਾਡੀ ਦਿਲ ਤੋਂ ਰਿਸਪੈਕਟ ਹੈ ਜੀ। ਅਸੀਂ ਉਹਨਾਂ ਨੇ ਐਟਲੀਸਟ ਜਿਹੜੇ ਪੰਜਾਬੀਆਂ ਦੇ ਦਿਲ ਦੀ ਧੜਕਣ ਸੀ, 3 ਕਰੋੜ ਪੰਜਾਬੀ ਜਿਹੜਾ ਇਹਨਾਂ ਦੀ ਮੰਗ ਸੀ ਦਰਬਾਰ ਸਾਹਿਬ ਕਰਤਾਰਪੁਰ ਤੱਕ ਦੇ ਕੋਰੀਡੋਰ ਦੀ, ਅਤੇ ਉਹ ਹੁਣ ਉਹਨਾਂ ਦੀ ਪੂਰੀ ਹੋ ਜਾਏਗੀ। ਮੈਂ ਕਹਾਂਗਾ ਕਿ ਬਹੁਤ ਹੀ ਸਿੱਖ ਕੌਮ ਜਿਹੜੀ ਹੈ ਇਸ ਲਿਹਾਜ਼ ਨਾਲ ਬਹੁਤ ਭਾਗਸ਼ਾਲੀ ਹੈ ਕਿ ਉਹਨਾਂ ਦਾ ਸਾਰਾ ਕੁਛ ਜਿਹੜਾ ਉਹ ਮੰਨਿਆ ਜਾ ਰਿਹਾ, ਇਸ ਵਾਸਤੇ ਕਿ ਉਹਨਾਂ ਦਾ ਇੱਕ ਕਹਿੰਦੇ ਹੈ ਕਿ ਇੱਕ ਕੌਮ ਜਿਹੜੀ ਹੈ ਜਿਹਦਾ ਸਿਰ ਕਿਸੇ ਪਾਸੇ ਧੜ ਕਿਸੇ ਪਾਸੇ ਹੈ, ਅਤੇ ਇਸ ਵਾਸਤੇ ਰੱਬ ਵੱਲੋਂ ਮਿਹਰ ਹੋਈ ਹੈ, ਰੱਬ ਦਾ ਸ਼ੁਕਰ ਅਦਾ ਕਰਨਾ ਚਾਹੀਦਾ। ਔਰ ਅਸੀਂ ਇਹੀ ਕਹਾਂਗੇ ਕਿ ਤਮਾਮ ਜਗਤ ਸੰਗਤ ਨੂੰ ਇੱਕ ਵਾਰੀ ਫਿਰ ਬਾਬਾ ਗੁਰੂ ਨਾਨਕ ਸਾਹਿਬ ਦੇ ਜਨਮ ਪੁਰਬ ਦੀਆਂ ਲੱਖੋ ਲੱਖ ਵਧਾਈਆਂ, ਔਰ ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਕੋਰੀਡੋਰ ਜਿਹੜਾ ਇਸ ਦੇ ਮੁਤਲਕ ਵੀ ਤੁਹਾਨੂੰ ਲੱਖੋ ਲੱਖ ਵਧਾਈਆਂ। ਠੀਕ ਹੈ ਜੀ, ਔਰ ਇਹ ਨਾਲਾ ਬਹੀ ਹੈ ਜੀ, ਹੁਣ ਅਸੀਂ ਬੇੜੀ ਰਾਹੀਂ ਜਿਹੜਾ ਇਹਨੂੰ ਕ੍ਰੋਸ ਕਰਾਂਗੇ। ਪਲੀਜ਼ ਵੀਰ ਜੀ, ਵਿਊਵਰਸ ਦੀ ਤਾਦਾਦ ਬਹੁਤ ਘੱਟ ਨਜ਼ਰ ਆ ਰਹੀ ਹੈ, ਇਸ ਤਰ੍ਹਾਂ ਤਾਂ ਮਜ਼ਾ ਨਹੀਂ ਆਏਗਾ। ਇਸ ਵੀਡੀਓ ਨੂੰ ਤੁਸੀਂ ਬਹੁਤ ਸਪੀਡ ਦੇ ਨਾਲ ਸ਼ੇਅਰ ਕਰਨਾ ਸੀਗਾ, ਔਰ ਤੁਹਾਨੂੰ ਪਤਾ ਕਿ ਇੱਕ ਕੋਈ ਵੀ ਕੰਮ ਕਰਨ ਵਾਲਾ ਜਿਹੜਾ ਬੰਦਾ ਉਸ ਵੇਲੇ ਉਹਦਾ ਹੌਸਲਾ ਵੱਧਦਾ ਜਦੋਂ ਤੁਸੀਂ ਉਹਨੂੰ ਸ਼ੇਅਰ ਕਰਦੇ ਹੋ, ਉਹਦੇ ਵਿਊਵਰਸ ਜਿਹੜੇ ਵੱਧਦੇ ਨੇ, ਅਤੇ ਉਸ ਵੇਲੇ ਜਾ ਕੇ ਉਹਨੂੰ ਪਤਾ ਲੱਗਦਾ ਕਿ ਵੀ ਯਾਰ ਵਾਕਈ ਹੀ ਬਹੁਤ ਜ਼ਿਆਦਾ ਸਾਰੇ ਲੋਕ ਜਿਹੜੇ ਨੇ ਮੇਰੀ ਐਫਰਟ ਨੂੰ ਤੱਕ ਰਹੇ ਨੇ। ਅਸੀਂ 8 ਘੰਟੇ ਦੀ ਡਰਾਈਵ ਕਰਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ, ਸਿਰਫ ਔਰ ਸਿਰਫ ਜਗਤ ਸੰਗਤ ਨੂੰ ਇਹ ਦਰਬਾਰ ਦਿਖਾਉਣ ਵਾਸਤੇ, ਇਹ ਜਗ੍ਹਾ ਦਿਖਾਉਣ ਵਾਸਤੇ ਕਿ ਇੱਥੇ ਇਹ ਸਾਰਾ ਕੁਛ ਜਿਹੜਾ ਵਾਕਿਆ ਹੋਣਾ, ਜਿਹਨੂੰ ਕਿ ਦਰਬਾਰ ਸਾਹਿਬ ਕੋਰੀਡੋਰ ਕਿਹਾ ਜਾਂਦਾ, ਦਰਬਾਰ ਸਾਹਿਬ ਕਰਤਾਰਪੁਰ ਲਾਂਘਾ ਕਿਹਾ ਜਾਂਦਾ, ਇਹ ਹੁਣ ਉਹ ਕੰਮ ਸਾਰਾ ਪੂਰਾ ਹੋਣਾ। ਪਲੀਜ਼ ਪਲੀਜ਼ ਪਲੀਜ਼, ਮੇਰੀ ਮਿਹਰਬਾਨੀ ਹੈ ਜਗਤ ਸੰਗਤ ਕੋਲੋਂ ਕਿ ਵੀ ਪਲੀਜ਼ ਤੁਸੀਂ ਸਾਰੇ ਰਲ ਕੇ ਇੱਕ ਵਾਰੀ ਇਹ ਉਪਰਾਲਾ ਜਿਹੜਾ ਵੀਰ ਕਮਲਪ੍ਰੀਤ ਸਿੰਘ ਜੀ ਰੇਡੀਓ ਵਾਇਸ ਆਫ ਪੰਜਾਬ ਵਾਲੇ ਜਿਹੜੇ ਹੈ ਉਹਨਾਂ ਨੇ ਕੀਤਾ, ਉਹਨਾਂ ਦੇ ਨਾਮ 'ਤੇ ਵੀ ਥੈਂਕਸ ਕਰ ਦਿਓ, ਔਰ ਉਹਨਾਂ ਨੂੰ ਫੁੱਲੀ ਸਪੋਰਟ ਕਰੋ, ਉਹਨਾਂ ਨੂੰ ਫੁੱਲੀ ਹੈਲਪ ਕਰੋ, ਤਾਂ ਕਿ ਇਸ ਰੇਡੀਓ ਨੂੰ ਔਰ ਇਸ ਟੀਮ ਨੂੰ ਅਸੀਂ ਵਧਾ ਕੇ ਦੋਵਾਂ ਪੰਜਾਬਾਂ ਤੋਂ, USA ਤੋਂ ਇੱਕ ਪੰਜਾਬ 'ਚ ਪਹਿਲੇ ਫਿਰ ਦੂਸਰੇ ਪੰਜਾਬ 'ਚ, ਹੁਣ ਦੋਵਾਂ ਪਾਸੇ ਇਹਨਾਂ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਚਲਾ ਸਕੀਏ, ਔਰ ਤੁਹਾਨੂੰ ਪੂਰੀ ਦੁਨੀਆ ਦੇ ਪੰਜਾਬੀਆਂ ਨੂੰ ਇੱਕ ਦੂਜੇ ਦਾ ਕਲਚਰ ਐਂਡ ਹੈਰੀਟੇਜ ਜਿਹੜਾ ਕਿ ਸਾਡਾ ਸਾਂਝੀਵਾਲਤਾ ਦਾ ਕਲਚਰ ਐਂਡ ਹੈਰੀਟੇਜ ਹੈ, ਉਹ ਤੁਹਾਨੂੰ ਦੇਖਣ ਦਾ ਮੌਕਾ ਮਿਲੇਗਾ। ਔਰ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਰੇਡੀਓ ਵਾਇਸ ਆਫ ਪੰਜਾਬ। ਬਹੁਤ ਅੱਛਾ ਲੱਗ ਰਿਹਾ ਔਰ ਬਹੁਤ ਵਧੀਆ ਲੱਗ ਰਿਹਾ ਕਿ ਸਾਡੇ ਇਮਰਾਨ ਖਾਨ ਸਾਹਿਬ ਨੇ PM ਆਫ ਪਾਕਿਸਤਾਨ ਨੇ ਬਹੁਤ ਅੱਛਾ ਇੱਕ ਡਿਸੀਜਨ ਲਿੱਤਾ, ਜਿਹਦੀ ਵਜ੍ਹਾ ਦੇ ਨਾਲ ਦੋਵਾਂ ਮੁਲਕਾਂ ਦੇ ਵਿੱਚ ਜਿਹੜੀਆਂ ਨੇ ਦੂਰੀਆਂ ਘਟਣਗੀਆਂ ਔਰ ਪੰਜਾਬੀ ਸੰਗਤ ਦੇ ਦਰਮਿਆਨ ਆਪਸ ਦੇ ਵਿੱਚ ਮੁਹੱਬਤ ਔਰ ਪਿਆਰ ਜਿਹੜਾ ਉਹ ਵਧੇਗਾ। ਸੀਨੀਅਰ ਅਥਾਰਟੀਜ਼ ਇਸ ਜਗ੍ਹਾ ਨੂੰ ਦੇਖਣ ਵਾਸਤੇ ਔਰ ਚੈੱਕ ਕਰਨ ਵਾਸਤੇ ਜਿਹੜਾ ਉਹ ਪਹੁੰਚ ਰਹੀਆਂ ਨੇ, ਔਰ ਆ ਕੇ ਇਸ ਕਰਤਾਰਪੁਰ ਸਾਹਿਬ ਲਾਂਘੇ ਦੇ ਮੁਤਲਕ ਜਿਹੜਾ ਉਹ ਬਹੁਤ ਜ਼ਿਆਦਾ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਆਲਰੇਡੀ ਜਿਹੜੀ ਹੈ ਡਿਟੇਲਸ ਜਿਹੜੀਆਂ ਤੁਹਾਨੂੰ ਮੌਜੂਦ ਨੇ, ਨੈੱਟ ਦੇ ਉੱਤੇ ਵੀ ਮੌਜੂਦ ਨੇ ਔਰ ਵੈਸੇ ਵੀ ਤੁਹਾਡੇ ਕੋਲ ਮੌਜੂਦ ਨੇ। ਅਤੇ ਮੈਂ ਇਹੀ ਕਹਾਂਗਾ ਕਿ ਪਲੀਜ਼ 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 ਤੁਸੀਂ ਜਿੰਨਾ ਵੀ ਹੋ ਸਕਦਾ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਕਿ ਪੀਸ ਦਾ ਮੈਸੇਜ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਜਾਣਾ ਚਾਹੀਦਾ, ਮੁਹੱਬਤ ਦਾ ਮੈਸੇਜ ਜਿਹੜਾ ਹੈ ਦੋਨਾਂ ਮੁਲਕਾਂ ਦੀ। ਮੈਂ ਕਹਾਂਗਾ ਕਿ ਕ੍ਰਿਕਟ ਜਿਹੜੀ ਹੈ ਉਹ ਮੈਨੂੰ ਜਿੱਤਦੀ ਨਜ਼ਰ ਆ ਰਹੀ ਹੈ। ਅਸਲਾਮ ਵਾਲੇਕੁਮ ਸਰ। ਲਓ ਜੀ, ਅਸੀਂ ਆਪਣੀ ਬੇੜੀ ਦੇ ਵਿੱਚ ਆ ਗਏ ਹਾਂ, ਔਰ ਤੁਸੀਂ ਦੇਖ ਰਹੇ ਹੋ ਅਸੀਂ ਇਸ ਵੇਲੇ ਲੰਘ ਰਹੇ ਹਾਂ ਨਾਲਾ ਬਹੀਂ ਦੇ ਵਿੱਚੋਂ। ਇਹ ਉਪਰਾਲਾ ਜਿਹੜਾ ਉਹ ਰੇਡੀਓ ਵਾਇਸ ਆਫ ਪੰਜਾਬ ਦੀ ਤਰਫੋਂ ਕੀਤਾ ਗਿਆ। ਪਲੀਜ਼ ਜਿੰਨੇ ਵੀ ਜਿਸ ਵੀਰ ਨੇ ਵੀ ਜਿਸ ਦੋਸਤ ਨੇ ਵੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਔਰ ਰੀਅਲ ਲਿੰਕ ਦੇ ਜ਼ਰੀਏ ਹੀ ਸ਼ੇਅਰ ਕਰੇ, ਇਸ ਵਾਸਤੇ ਕਿਉਂਕਿ ਆਲ ਰਾਈਟਸ ਆਰ ਰਿਜ਼ਰਵ ਬਾਏ ਰੇਡੀਓ ਵਾਇਸ ਆਫ ਪੰਜਾਬ।
ਕਵਲਪ੍ਰੀਤ ਸਿੰਘ ਜੀ ਜਿਹੜੇ ਨੇ ਉਹ ਇਸ ਵੀਡੀਓ ਦੇ ਤਮਾਮ ਰਾਈਟਸ ਜਿਹੜੇ ਨੇ ਉਹ ਰੱਖਦੇ ਨੇ, ਇਸ ਲਈ ਇਹਨੂੰ ਡਾਊਨਲੋਡ ਕਰਕੇ ਸ਼ੇਅਰ ਕਰਨਾ ਜਿਹੜਾ ਜੁਰਮ ਹੈ, ਚਾਹੇ ਉਹ ਫੇਸਬੁੱਕ ਪੇਜ ਹੈ, ਚਾਹੇ ਉਹ ਯੂਟਿਊਬ ਪੇਜ ਹੈ, ਜਾਂ ਕਿਸੇ ਵੀ ਵੈੱਬ ਲਿੰਕ ਦੇ ਉੱਤੇ ਤੁਸੀਂ ਆਪਣੇ ਨਾਮ ਨਾਲ ਸ਼ੇਅਰ ਨਹੀਂ ਕਰ ਸਕਦੇ, ਇਹਨੂੰ ਸ਼ੇਅਰ ਕਰਨਾ ਜੁਰਮ ਹੈ, ਕਿਉਂਕਿ ਜਿਹੜੇ ਵਾਇਸ ਆਫ ਪੰਜਾਬ ਦੇ ਜਿਹੜੇ ਰਾਈਟਸ ਨੇ ਉਹ ਰਿਜ਼ਰਵ ਨੇ। ਇਸ ਵਾਸਤੇ ਤੁਹਾਨੂੰ ਸਾਰਿਆਂ ਤੋਂ ਰਿਕੁਐਸਟ ਹੈ ਕਿ ਰੇਡੀਓ ਵਾਇਸ ਆਫ ਪੰਜਾਬ ਦਾ ਡਾਇਰੈਕਟ ਲਿੰਕ ਜਿਹੜਾ ਉਹ ਇਹਦੇ ਵਿੱਚ ਤੁਸੀਂ ਸ਼ੇਅਰ ਕਰੋ। ਹਾਂਜੀ, ਲਓ ਜੀ ਅਸੀਂ ਆ ਗਏ ਹਾਂ ਇਸ ਵੇਲੇ ਨਾਲਾ ਬਹੀ ਤੋਂ ਇੱਕ ਪਾਸੇ। ਕੁਛ ਲੋਕ ਇਹਨੂੰ ਦਰਿਆ ਗਰਦਾਨਦੇ ਨੇ, ਲੇਕਿਨ ਇਹ ਦਰਿਆ ਨਹੀਂ ਹੈ, ਇਹ ਉਹੀ ਪਵਿੱਤਰ ਪਾਣੀ ਹੈ ਜਿੱਥੇ ਬਾਬਾ ਗੁਰੂ ਨਾਨਕ ਸਾਹਿਬ ਨੇ ਇਸ਼ਨਾਨ ਕੀਤੇ ਸਨ। ਅੱਜ ਵੀ ਇਹ ਤੁਸੀਂ ਦੇਖ ਲਓ ਪਾਣੀ ਕ੍ਰਿਸਟਲ ਕਲੀਅਰ ਹੈ, ਬਿਲਕੁਲ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਗੰਦਗੀ ਜਾਂ ਕੋਈ ਕੁਛ ਨਹੀਂ ਹੈ। ਕੁਛ ਇਲਾਕਿਆਂ ਦੇ ਵਿੱਚ ਇੱਥੇ ਦਾ ਪਾਣੀ ਜਿਹੜਾ ਬਕਾਇਦਾ ਤੌਰ ਦੇ ਉੱਤੇ ਨੈਚੁਰਲ ਸਪਰਿੰਗ ਵਾਟਰ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ। ਇਸ ਪਾਸੇ ਜੀ ਡੇਰਾ ਬਾਬਾ ਗੁਰੂ ਨਾਨਕ ਹੈ, ਔਰ ਇਹ ਕੋਰੀਡੋਰ ਦੀ ਡਿਮਾਰਕੇਸ਼ਨ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਵਾਂ। ਇਹ ਡਿਮਾਰਕੇਸ਼ਨ ਜਿਹੜੀ ਹੈ ਜਿੱਥੋਂ ਗੱਡੀ ਆ ਰਹੀ ਹੈ, ਇਹ ਸਾਰੀ ਡਿਮਾਰਕੇਸ਼ਨ ਹੈ ਇਸ ਮੈਪ ਦੀ, ਜਿੱਥੇ ਕਿ ਰੋਡ ਬਣਨ ਲਈ ਜਾ ਰਿਹਾ ਦਰਬਾਰ ਸਾਹਿਬ ਕਰਤਾਰਪੁਰ ਦਾ ਕੋਰੀਡੋਰ। ਥੈਂਕ ਯੂ ਜੀ, ਰੱਬ ਰਾਖਾ ਜੀ, ਵੇਖਦੇ ਰਹੋ ਰੇਡੀਓ ਵਾਇਸ ਆਫ ਪੰਜਾਬ। ਆਲ ਰਾਈਟਸ ਆਰ ਰਿਜ਼ਰਵ ਬਾਏ ਰੇਡੀਓ ਵਾਇਸ ਆਫ ਪੰਜਾਬ।